ਹੋਂਟ ਸੁਰਖ ਯਕੂਤ ਜਿਵੇਂ ਲਾਲ ਚਮਕਣ ਤੇ ਸੋਡੀ ਸੇਬ ਵਲੈਤ ਸਾਰ ਵਿੱਚੋਂ ਦੰਦ ਚੰਬੇ ਦੀ ਕਲੀ ਕੇ ਹੰਸ ਮੋਤੀ ਤੇ ਦਾਣੇ ਨਿਕਲੇ ਹੁਸਨ ਅਨਾਰ ਵਿੱਚੋਂ ਤੇ ਲੈ ਕੇ ਸੱਠ ਸਹੇਲੀਆਂ ਨਾਲ ਆਈ ਤੇ ਹੀਰ ਮਤੜੀ ਰੂਪ ਗੁਮਾਨ ਦੀ ਹੈ ਬੁੱਕ ਮੋਤੀਆਂ ਦੇ ਕੰਨੀ ਝਟਕਦੇ ਸਣ ਹੋ ਤੇ ਕਿਸੇ ਹੂਰ ਤੇ ਪਰੀ ਦੀ ਸ਼ਾਨ ਦੀ ਏ ਤੇ ਹੀਰ ਚਾਏ ਪੱਤਾ ਖੰਡ ਖੀਰ ਮੱਖਣ ਤੇ ਮੀਏ ਰੰਜ ਦੇ ਪਾਸ ਲਿਆਉਂਦੀ ਏ ਖਿਸਮਤ ਗਾਰੀ ਪਿਆਰ ਦੇ ਨਾਲ ਕਰਦੀ ਤੇ ਅਦਬ ਇੱਕ ਨਾਮੂਲ ਭੁਲਾਉਂਦੀ ਏ ਤੇ ਦੱਸੇ ਖੋਲ ਕੇ ਹਾਲ ਹਵਾਲ ਸਾਰਾ ਤੇ ਕੁੱਲ ਪੜਤਣੇ ਖੋਲ ਵਖਾਉਂਦੀ ਏ ਹੀਰ ਇਸ਼ਕ ਨਾਮੂਲ ਸਵਾਦ ਦਿੰਦਾ ਅਤੇ ਚੋਰੀਆਂ ਨਾਲ ਉਧਾਰਿਆਂ ਦੇ ਇਹ ਤੇ ਸਭ ਸਰਾਫੀ ਜਾਣਦੇ ਨੇ ਤੇ ਐਬ ਖੋਟਿਆਂ ਪੈਸਿਆਂ ਵਾਲਿਆਂ ਦੇ ਕੂਕਾਂ ਮਾਰ ਹੀ ਕੂਕਾਂ ਪਕੜੀ ਸ਼ਮਕਾਂ ਤੇ ਪਰੀ ਆਦਮੀ ਤੇ ਕਹਿਰਵਾਨ ਹੋਈ ਰਾਂਝੇ ਉੱਠ ਕੇ ਆਖਿਆ ਵਾਸ ਜਿਣ ਹੀਰ ਹੱਸ ਕੇ ਤੇ ਮਿਹਰਬਾਨ ਹੋਈ ਤੇ ਹੁਸਨ ਇਸ਼ਕ ਅਸਵਾਰ ਮੈਦਾਨ ਚੜ ਕੇ ਤੇ ਹੀਰ ਲੁੱਟ ਗਈ ਤੇ ਪਛੇਮਾਨ ਹੋਈ ਹੀਰ ਆਖਦੀ ਕਾਜ਼ੀਆ ਪਾਜ਼ੀਆ ਵੇ ਤੇ ਤਿੱਕੋ ਤਿੱਕੀ ਦਾ ਪੜੇ ਨਿਕਾ ਮੇਰਾ ਪਹਿਲੇ ਰੋਜ਼ ਮੈਂ ਇਸ਼ਕ ਦੇ ਲੜ ਲੱਗੀ ਤੇ ਰੱਬ ਬਖਸ਼ਿਆ ਕੁਲ ਗੁਨਾਹ ਮੇਰਾ ਤੇ ਪੰਜ ਪੀਰ ਮੇਰੇ ਨਾਲ ਮਦਦ ਕੀਤੇ ਤੇ ਹੈ ਰੱਬ ਰਸੂਲ ਅਗਵਾ ਮੇਰਾ ਨਹੀਂ ਪਰਤਣਾ ਜਾਣਦਾ ਕਾਜ਼ੀਆ ਵੇ ਤੇ ਹਾਲ ਮਹਿਰਮ ਦਾ ਵਾਰਸ ਇਸ਼ਾਂ ਮੇਰਾ ਤੇ ਰਾਂਝਾ ਛੱਡ ਕੇ ਨਜ਼ਰ ਨਾ ਗੈਰ ਕਰਸਾਂ ਤੇ ਭਵੇਂ ਦੂਰ ਕਰਸਣ ਮੇਰੀ ਜਾਨ ਮੀਆਂ ਡਰ ਮੌਤ ਦਾ ਮੂਲ ਨਾ ਆਸ਼ਿਕਾਂ ਨੂੰ ਤੇ ਨਾ ਕੋਈ ਆਪਣਾ ਸ਼ੌਕ ਤੇ ਇਸ਼ਾਨ ਮੀਆਂ
ਤੇ ਹੋਰ ਸਭ ਦੁਨੀਆ ਹੈ ਜੀ ਇੰਦਗੇ ਬਦੀ ਤੇ ਰੱਖ ਰੱਬ ਦੀ ਤਰਫ ਧਿਆਨ ਮੀਆਂ ਤੇ ਹੋਰ ਸਭ ਗੱਲਾਂ ਮਨਜ਼ੂਰ ਕਰ ਸਮੇਂ ਤੇ ਕੁਲ ਜੰਮਿਆਂ ਦੀ ਮਟਾਮੀਆਂ ਇਸ ਇਸ਼ਕ ਦੀ ਗੱਲ ਹੈ ਵੇ ਤੇ ਸਿਰ ਜਾਏ ਤੇ ਨਾ ਜਾ ਤੇ ਜਦੋਂ ਮਾਂਬਲ ਪੈਣ ਤੇ ਨਸ ਜਾਵੇ ਤੇ ਇਸ਼ਕ ਜਲਣਾ ਬੜਾ ਜਹੇ ਲੜਾਈ ਵਾਰਸ ਸ਼ਾਬਾਨੀ ਇੱਕ ਜੰਡਿਆ ਲੜੇਦਾ ਤੇ ਮਖਦੂਨ ਰਸ਼ੀਦ ਕਸੂਰ ਦਾ ਜੇ ਤੇ ਵਾਰਸ ਸ਼ਾਹ ਫਕੀਰ ਦੀ ਆਸ ਪੁੱਜੇ ਹੀਰ ਮਿਲੇ ਤੇ ਕੰਮ ਸੁਹੇ